ਜਿਵੇਂ ਮੈਂ ਪਹਿਲਾਂ ਦੱਸ ਚੁੱਕਾ ਜੀ ਅੱਜ ਦਾ ਪੈਕਡ ਪ੍ਰੋਗਰਾਮ ਹੈ ਤੇ ਪਹਿਲੀ ਇੰਟਰਵਿਊ ਮੈਂ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ ਔਰ ਅੱਜ ਦੇ ਸਾਡੇ ਗੈਸਟ ਹਰਮਨ ਕੰਦੋਲਾ ਸਾਹਿਬ ਤੁਸੀਂ ਜਾਣਦੇ ਹੋ ਕਿ ਵਾਰਡ 12 ਸਪੋਪੀਟੈਮੀ ਵਾਰਡ 'ਚੋਂ ਉਹ ਕੰਟੈਸਟ ਕਰ ਰਹੇ ਨੇ ਔਰ ਉਹਨਾਂ ਨੂੰ ਅਸੀਂ ਵੈਲਕਮ ਕਹਿੰਦੇ ਹਾਂ ਸਵਾਗਤ ਕਰਦੇ ਹਾਂ ਹਰਮਨ ਜੀ ਤੁਹਾਡਾ ਸਵਾਗਤ ਵੈਲਕਮ ਜੀ ਆਇਆਂ ਨੂੰ ਸਤਿ ਸ਼੍ਰੀ ਅਕਾਲ Thank you, Buttar sahab, ke sanu ek mauka dita that we can share our views and give some updates from the campaign. Thank you. So how is campaign going? ਕਿਦਾਂ ਜਾ ਰਹੀ campaign? ਕਿਦਾਂ ਚੱਲ ਰਹੀ ਹੈ? You know, campaign ਹੁਣ ਤਾਂ ਬਸ 10 ਦਿਨ ਰਹਿੰਦੇ ਆ ਤੇ obviously ਲੋਕਾਂ ਦਾ ਹੀ ਆ ਕਿ ਲੋਕੀ change ਚਾਹੁੰਦੇ ਆ I think ਉਹ ਸਾਰਿਆਂ ਨੂੰ ਹੁਣ clear ਹੋ ਗਿਆ ਆ but you know I think it's really now between two people you know I think ਸਾਡੀ community ਲਈ ਸਾਨੂੰ ਸੋਚਣਾ ਪੈਣਾ ਹੈ ਕਿ there is the opportunities for vote split ਤੇ ਉਹ ਮੰਚ ਰੱਖਣਾ ਹੈ ਕਿ ਜਦੋਂ ਵੀ voting ਜਾਣਾ ਹੈ you know advance voting is open 13 ਤਰੀਕ ਤੱਕ ਤੇ ਫਿਰ ਮੁੜ ਕੇ 18 ਤਰੀਕ ਨੂੰ ਵੋਟਾਂ ਪੈਣੀਆਂ ਆ but you know right now I think everybody is feeling the idea that this is a change election. Yes ਔਰ ਜਿਹੜਾ ਐਡਵਾਂਸ ਪੋਲ ਹੈ ਕਿੱਦਾਂ ਜਾ ਰਹੀ ਸੋ ਫਾਰ ਪਿਛਲੀ ਵਾਰੀ ਨਾਲੋਂ ਕਿੱਦਾਂ ਕੰਪੈਰੀਟਿਵਲੀ ਜ਼ਿਆਦਾ ਅਗਰੈਸਿਵਲੀ ਆ ਜਾਂ same ਹੀ numbers advance poll ਦੇ so advance polling you know especially ਪਹਿਲਾ few days ਬਹੁਤ ਜ਼ਿਆਦਾ busy ਰਹੇ ਆ ਤੇ ਹੁਣ weekend long weekend ਆ ਰਿਹਾ ਸਾਡੀ ਐਕਸਪੈਕਟੇਸ਼ਨ ਇਹੀ ਹੈ ਉਮੀਦ ਹੈ ਕਿ ਲੋਕਾਂ ਨੇ ਵੱਧ ਤੋਂ ਵੱਧ ਇਸ ਵੀਕਐਂਡ ਵੋਟਾਂ ਪਾਉਣੀਆਂ ਆ ਇਹ ਜਿਹੜੇ ਹੁਣ 9 ਦਿਨ ਦੇ ਐਡਵਾਂਸ ਵੋਟਿੰਗ ਆ that it's a lot of time ਸਾਰਿਆਂ ਨੂੰ ਬਹੁਤ ਵਧੀਆ ਮੌਕਾ ਦਿੱਤਾ ਹੈ ਕਿ ਤੁਸੀਂ ਆਪਣਾ ਜੋ ਹੱਕ ਹੈ ਡੈਮੋਕ੍ਰੈਟਿਕ ਰਾਈਟ ਹੈ ਕਿ ਉਹਨੂੰ ਐਕਸਰਸਾਈਜ਼ ਕਰਕੇ ਤੁਸੀਂ ਵੋਟਾਂ ਪਾਉਣੀਆਂ ਆ ਸੋ ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਕਿ ਜਿੰਨਾ ਵੀ ਤੁਸੀਂ ਵੋਟ ਚੜ੍ਹ ਕੇ ਤੁਸੀਂ ਆਪਣਾ ਇੱਕ ਐਡਵਾਂਸ ਵੋਟਾਂ 'ਚ ਪਵਾ ਸਕਦੇ ਆ ਪਲੀਜ਼ ਜਾ ਕੇ ਪਾਓ don't leave it till the last minute you know ਰੋਜ਼ 1 ਤੋਂ 7 ਵਜੇ ਰੈਜੂਏਟ ਕਮਿਊਨਿਟੀ ਲੀਗ ਦੇ ਵਿੱਚ ਜਿਹੜਾ ਮਿੰਚਲ ਸਕੂਲ ਦੇ ਨਾਲ ਆ ਉੱਥੇ ਪੈ ਰਹੇ ਨੇ ਜੇ ਤੁਹਾਨੂੰ ਕੋਈ ਰਾਈਡ ਦੀ ਲੋੜ ਆ ਪਲੀਜ਼ ਸਾਨੂੰ ਕੰਟੈਕਟ ਕਰਨਾ ਕਈ ਲੋਕਾਂ ਨੇ ਆਲਰੇਡੀ ਕੀਤਾ ਆ they've contacted us on their own yes I've been actually surprised at how many people have messaging me that ਅਸੀਂ ਪਾ ਕੇ ਆ ਗਏ we use you know we try to be very organized it's obviously a very big benefit to the incumbents ਜਦੋਂ ਤੁਸੀਂ ਪਹਿਲਾਂ early advance voting ਕਰਦੇ ਆ you know it takes away from our ability to campaign obviously ਅਸੀਂ advance voting ਤੇ ਬਹੁਤ ਜ਼ਿਆਦਾ ਫੋਕਸ ਕਰਦੇ ਆ but it's been going really well so far very good ਕੱਲ ਅਸੀਂ ਟਾਕ ਸ਼ੋ ਵੀ ਕੀਤਾ ਬੜੀ ਡੀਟੇਲ ਦੇ ਵਿੱਚ people loved it ਕੁਝ ਲੋਕਾਂ ਨੂੰ ਅਜੇ ਪੂਰੀ ਜਾਣਕਾਰੀ ਨਹੀਂ ਕਿ ਕਿਹੜੀਆਂ ਵੋਟਾਂ ਪਾਉਣੀਆਂ ਮੇਅਰ ਦੀ ਵੀ ਪੈਣੀ ਆ ਕਾਉਂਸਲ ਦੀ ਪੈਣੀ ਆ ਸਕੂਲ ਟਰਸਟ ਦੀ ਪੈਣੀ ਆ ਆਪਾਂ ਸੈਨੇਟਰ ਵੀ ਚੁਣਨੇ ਆ 2 ਰੈਫਰੈਂਡਮ ਵੀ ਚੱਲ ਰਿਹਾ 2 ਜਿਹੜੇ ਆ ਜੀ ਇਹਦੀ ਕਿੰਨੀ ਕੁ ਲੈਕ ਤੁਸੀਂ ਲੋਕਾਂ ਦੀ ਮਹਿਸੂਸ ਕਰ ਰਹੇ ਜਾਂ ਕਿੰਨਾ ਕੁ ਲੋਕਾਂ ਨੂੰ ਦੱਸਣਾ ਪੈ ਰਿਹਾ ਜਾਂ ਤੁਹਾਡੀ ਟੀਮ ਪੂਰਾ ਸਮਝਾ ਰਹੀ ਕਿ ਕਿੱਦਾਂ ਵੋਟ ਪਾਉਣੀ ਹੈ ਜੀ ਅਸੀਂ ਹੁਣ ਕਈ ਲੋਕਾਂ ਦੇ ਸਵਾਲ ਆਉਂਦਾ ਆ ਕਿ ਯੂ ਨੋ ਕਿੱਥੇ ਮਾਰ ਕਰਨਾ ਕੀ ਆ ਤੇ ਚਲੋ ਬੇਸਿਕਸ ਤਾਂ ਅਸੀਂ ਸਮਝਾ ਦਿੰਦੇ ਆ ਕਿ ਫॉर ਮੇਅਰ ਫॉर ਕਾਉਂਸਲਰ ਫॉर ਸਕੂਲ ਬੋਰਡ ਟਰਸਟੀ ਜਿਹੜੇ 2 ਰੈਫਰੈਂਡਮ ਕੁਐਸਚਨਸ ਜਿਹੜੇ ਪਾਏ ਆ ਉਹ ਤੇ ਸਾਡੀ ਪ੍ਰੋਵਿੰਸ਼ੀਅਲ ਸਰਕਾਰ ਵੀ ਨਹੀਂ ਫੋਕਸ ਕਰ ਰਹੀ ਯੂ ਨੋ ਦੇ ਹੈਵ देयर ਓਨ ਰੀਜ਼ਨਸ ਵਾਈ ਦੇ ਆਰ ਨਾਟ ਡੂਇੰਗ ਇਟ ਬਟ ਯੂ ਨੋ ਦ ਮੇਨ ਥਿੰਗ ਇਜ਼ ਕਿ ਜਦੋਂ ਅਸੀਂ ਸਮਝਾਉਂਦੇ ਆ ਲੋਕਾਂ ਨੂੰ ਕਿ ਜਿਹੜੇ 7 ਕਾਉਂਸਲਰ ਦੇ ਕੈਂਡੀਡੇਟ ਹੁਣ ਖੜੇ ਨੇ you know all the which like here understand you know this is who Harman Kandola is you know but yesterday for some I told it you know I'll tell you a very concerning conversation that I had you know I had a lady who's lived in Millwoods for over 40 years tell me that it seems like 6 of the candidates are all just from northern India you know why is that and you know sonu bada mahsoos hoya ki look you know I'm born and raised in Edmonton and you know we're here to represent the voice of the you know these diverse communities karke jehda sada jo SSMOPITAPI da jehda ward hai ਇਹ ਸਭ ਤੋਂ ਵੱਧ ਡਾਈਵਰਸ ਵੋਟ ਹੈ ਤੇ ਜਿਹਦੇ ਵਿੱਚ ਜਿਹੜੀ ਮਾਈਨੋਰਟੀਜ਼ ਹੈ ਉਹ ਇੱਕ ਮੈਜੋਰਟੀ ਆ ਪਰ ਉਹ ਜਿਹੜੀ ਸੋਚਣੀ ਆ ਕਿ ਨੋ ਥੀਸ ਆਰ ਆਲ ਜਸਟ ਅ ਬੰਚ ਆਫ ਕਲਰਡ ਮੈਨ ਯੂ ਨੋ ਉਹਦੇ ਕਰਕੇ ਸਾਨੂੰ ਡਰ ਆ ਕਿ ਯੂ ਨੋ ਸਪੈਸ਼ਲੀ ਇੱਕ ਕੈਂਡੀਡੇਟ ਨੂੰ ਫਾਇਦਾ ਮਿਲਣਾ ਉਸ ਚੀਜ਼ ਦਾ ਤੇ ਜੇ ਸਾਡੀ ਵੋਟ ਡਿਵਾਈਡ ਹੋ ਜਾਂਦੀ ਹੈ ਕਮਿਊਨਿਟੀ ਦੀ then we'll end up with not having you know somebody who's going to be a champion for diversity on that council karki already jehdi sadi city council it lacks diversity yes it doesn't have it doesn't represent
represent reflect ਜਿਹੜੀ ਸਾਡੇ ਸ਼ਹਿਰ ਦੀ ਜੋ diversity ਆ ਤੇ ਜੇ ਅਸੀਂ ਦੂਸਰੇ ਪਾਸੇ ਨੂੰ ਜਾਂਦੇ ਆ if we continue to go the wrong way on diversity it's going to be a huge detriment to all vulnerable people and BIPOC people. So ਉਹ ਬਹੁਤ ਜ਼ਿਆਦਾ ਵੱਧ concern ਹੁਣ ਸਾਨੂੰ ਲੋਕੀ ਦੱਸ ਰਹੇ ਨੇ ਕਿ they're concerned about vote splitting. I think ਸਾਡਾ ਇਹੀ ਬੇਨਤੀ ਹੈ ਲੋਕਾਂ ਨੂੰ ਕਿ ਤੁਸੀਂ strategically ਸੋਚੋ that if you want to have a strong voice at City Council, there's only one option for you, and that's to vote Kandola on October 18th and in advance voting. You know, and it's a question that I intend to put to, you know, Joanne Wright, which is, you know, how do you expect to be able to represent the diversity and deal with your own privilege? Because ਜਿਹੜੀ ਹੁਣ ਪਿਛਲੇ ਕਈ ਸਾਲਾਂ ਤੋਂ ਹੁਣ ਲੋਕਾਂ ਨੂੰ ਵੀ ਪਤਾ ਹੈ ਕਿ ਇਹ ਗੱਲ ਬਹੁਤ ਜ਼ਿਆਦਾ ਆਉਂਦੀ ਹੈ ਕਿ the issue of white privilege and them trying to understand the issues. And if you don't have a track record of actually engaging with communities, that's going to be very important to ask them. But to me it's a kind of a similar situation. Diversity ਜਿੱਥੇ ਆਪਾਂ minorities ਦੀ representation ਬੜੀ ਘੱਟ ਦੇਖਦੇ ਆ, even female representation ਵੀ ਬਹੁਤ ਥੋੜੀ ਹੈ ਸਿਟੀ ਦੇ ਵਿੱਚ. We see like ਪਿਛਲੇ ਸਾਲਾਂ ਦੀਆਂ ਆਪਾਂ ਰੈਕਡ ਕੱਢ ਕੇ ਦੇਖੀਏ ਤੇ ਕੰਪੈਰੀਟਿਵਲੀ ਜੋ ਰੇਸ਼ੋ ਹੈਗੀ ਆ ਫੀਮੇਲ ਦੀ ਉਹਦੀ representation ਨਹੀਂ ਹੁੰਦੀ ਨਾ ਕੌਂਸਲ 'ਚ ਨਾ ਗਵਰਨਮੈਂਟ ਦੇ ਵਿੱਚ. ਇਹਦਾ ਕੀ ਕਾਰਨ ਹੈ? ਕਿਉਂ ਅਸੀਂ ਕੈਨੇਡਾ ਦੇ ਵਿੱਚ ਜਿਹੜਾ ਇੱਕ ਬਹੁਤ ਹਿਊਮਨ ਰਾਈਟਸ ਦਾ ਚੈਂਪੀਅਨ ਕੰਟਰੀ ਮੰਨਿਆ ਜਾਂਦਾ ਹੈ, ਇੱਥੇ ਫੀਮੇਲਸ ਕਿਉਂ ਨਹੀਂ ਅਟਰੈਕਟ ਹੋ ਰਹੀਆਂ ਇੱਧਰ ਨੂੰ politics ਵੱਲੋਂ ਜੀ? So Buttar, this is a very good question. I know on a personal level, you know, I've done work to encourage women to run in politics. Pichhle election de vich saadi ek good friend Sarah Hamilton ਉਹਨੂੰ ਅਸੀਂ ਬਹੁਤ encourage ਕਰਕੇ ਉਹਨੂੰ ਜਿਤਾਇਆ ਸੀਗਾ, ਉਹਦੀ campaign ਦੇ ਉੱਪਰ ਕੰਮ ਕੀਤਾ as a good young female. We helped her and supported her. They, you know, on top of that, ਸਾਡਾ ਜਿਹੜਾ World Sikh Organization ਹੈ ਜਿਹਦਾ ਮੈਂ ਵਾਈਸ ਪ੍ਰਧਾਨ ਹਾਂ, ਕਿ ਸਾਡੇ ਬੋਰਡ ਦੇ ਵਿੱਚ 50-50 ratio ਦੇ ਵਿੱਚ men women, and what we've seen is that, you know, our best ideas and some of the best perspectives we have ਜਿਹੜੀ in our organization come from women. So, you know, this is hard work that everybody has to do to encourage more women to get involved in politics, but on all different institutions, right? ਜਿਹੜੇ board ਦਾ ਮੈਂ board secretary ਹਾਂ Edmonton Mennonite Center for Newcomers, ਸਾਡੀ board chair is a female. ਜਦੋਂ ਅਸੀਂ ਆਪਣੀ interview process ਕਰ ਰਹੇ ਸੀ for new board members, ਮੈਂ ਉਸ interview process ਦਾ lead ਸੀਗਾ ਤੇ ਉਹਦੇ ਵਿੱਚ ਅਸੀਂ you know, obviously issues of equity, diversity and equality ਦੀ ਜਦੋਂ ਅਸੀਂ ਉਹ framework ਦੇ ਵਿੱਚੋਂ ਅਸੀਂ ਆਪਣੀ interview ਕਰਦੇ ਹਾਂ, ਅਸੀਂ ਜੋ ਆਪਣੀ biases ਹੈ ਉਹਦੇ ਅਸੀਂ actually ਇੱਕ check ਕਰਦੇ ਸੀ before every interview ਕਿ make sure we're not biased against anybody, make sure that we do, you know, kind of a process that will ensure we reflect diversity. And the challenge is that current council does not reflect the diversity. Yes. And the challenges we have, and, you know, in the past, our current councillor has not been seen as a friend to the more progressive-minded people in the city. He's not been seen to be a friend to, you know, a lot of different vulnerable communities, whether that's the Indigenous or whether that's blacks or whether that's people of color. BIPOC people have come out and said, you know, he's not a champion for us when it comes up to standing up for our rights. So I think that's something that we have to think about, especially when we're talking about the most diverse ward here, and it's something about, you know, ensuring that we have representation from all communities, but making sure that people have lived experience. For me, as a son of an immigrant, as somebody who's lived and had the experience of being, you know, a person of color, it's very important that those types of experiences are reflected in council. What are the core issues for your ward and city ਵਾਸਤੇ ਜਦੋਂ ਤੁਸੀਂ ਡੋਰ ਨੌਕ ਤੇ ਜਾਂਦੇ ਹੋ? ਕੀ ਹੈ ਜਿਹੜੀ ਇਸ ਵਕਤ ਤੁਸੀਂ ਹਾਈਲਾਈਟ ਕਰ ਸਕਦੇ ਹੋ? So obviously, you know, ਲੋਕੀ ਤਾਂ ਚਾਹੁੰਦੇ ਆ ਕਿ ਇੱਕ ਵਧੀਆ ਸ਼ਹਿਰ ਬਣੇ, right? ਉਹ ਵਾਈਬ੍ਰੈਂਟ ਵਰਲਡ ਕਲਾਸ ਸਿਟੀ ਦੇ ਵਿੱਚ ਰਹਿਣਾ ਚਾਹੁੰਦੇ ਆ, ਉਹਦੇ ਵਿੱਚ ਉਹ ਕਈ ਵਾਰੀ ਬੇਸਿਕ ਨੀਡਸ ਵੀ ਆ ਜਾਂਦੀਆਂ. ਪਰ ਇਫ ਵੀ ਟਾਕ ਅਬਾਊਟ ਇਟ, ਯੂ ਨੋ, ਪਿਛਲੇ ਦਿਨਾਂ ਦੇ ਵਿੱਚ ਜਦੋਂ ਅਸੀਂ ਆਪਣੀ ਫੋਰਮ ਕੀਤੀ ਸੀ, ਸਾਡੇ ਕਰੰਟ ਕਾਉਂਸਲਰ ਦਾ ਇੱਕ ਕਹਿਣ ਦਾ ਸੀਗਾ ਕਿ ਜਿਹੜੇ, ਯੂ ਨੋ, ਬਾਕੀ ਬੈਠੇ ਆ ਤੁਹਾਨੂੰ ਨਹੀਂ ਪਤਾ ਕਿ ਸਿਟੀ ਕਿੱਦਾਂ ਚੱਲਦੀ ਆ, ਕਿ ਯੂ ਡੋਂਟ ਹੈਵ ਦ ਨੌਲੇਜ, ਯੂ ਗਾਇਜ਼ ਡੋਂਟ ਨੋ ਹਾਊ ਸਿਟੀਜ਼ ਰਨ. What I would say is, you know,
if you look at my educational history, ठीक है जी, कईयां नूं पता है कि आई एम अ लॉयर, कईयां नूं ਇਹ ਵੀ ਪਤਾ ਕਿ ਮੈਂ ਬਿਜ਼ਨਸ ਦੀ ਇੱਕ ਡਿਗਰੀ ਕੀਤੀ ਸੀ, ਪਰ ਉਹਦੇ ਵਿੱਚੋਂ ਐਕਚੁਅਲੀ ਮੈਂ ਇੱਕ ਸਾਲ ਮਾਸਟਰਸ ਦੀ ਸਟੱਡੀ ਕੀਤੀ ਸੀ ਔਨ ਇਕਨੋਮਿਕਸ। ਓਕੇ, ਤੇ ਉਹਦੇ ਵਿੱਚ ਸਾਡੀ ਇੱਕ ਰਿਸਰਚ ਗ੍ਰਾਂਟ ਸੀ ਜਿਹਦੇ ਵਿੱਚ ਅਸੀਂ ਜਿਹੜੀ ਅਰੀਨਾ ਪ੍ਰੋਜੈਕਟਸ ਆ ਉਹਨਾਂ ਦੇ ਉੱਪਰ ਅਸੀਂ ਸਟੱਡੀ ਕੀਤੀ ਸੀ ਕਿ ਜਿਹੜੀ ਸਿਟੀਜ਼ ਆ, ਮਿਊਨਿਸਪੈਲਿਟੀਜ਼ ਆ, ਕਿ ਇਸ ਚੀਜ਼ਾਂ ਨੂੰ ਕਿਉਂ ਫੋਕਸ ਕਰਦੇ ਆ, ਜਾਂ ਜਿਹੜੀ ਵੱਡੇ ਇਨਫਰਾਸਟ੍ਰਕਚਰ ਪ੍ਰੋਜੈਕਟ ਆ ਕਿ ਉਹਨਾਂ ਚੀਜ਼ਾਂ ਤੇ ਕਿਉਂ ਫੋਕਸ ਕਰਦੇ, ਜਦੋਂ ਬੇਸਿਕ ਲੈਵਲ ਜਿਹੜੀ ਅਰੀਨਾ ਆ all the economic benefits there, a lot of times they're not real economic benefits, they're intangible economic benefits. Example my thon dasta we looked at like in Ottawa which they made an arena many years ago, but they did it outside the city, jithe parking so khaya, traffic so khaya, and this and that, but jodi o intangible benefits hai o cheez nahi focus they kar paaye, and they weren't able to capture those. Yes, there was a reason why we built our arena downtown versus doing our arena on the Henday, kide koi exit ਦੇ ਉੱਪਰ ਹੀ, ਕਿ ਜਿਹੜੇ ਉਹਦੇ ਜਿਹੜੀ indirect and intangible economic benefits ਹੈ ਉਹ ਸਾਡੇ ਡਾਊਨਟਾਊਨ ਕੋਰ ਦੀ ਵਾਈਬ੍ਰੈਂਸੀ ਲਈ ਵਧਾਉਣ ਲਈ ਅਸੀਂ ਕੀਤਾ ਸੀਗਾ। ਤੇ ਉਸ ਸਮਾਂ ਅਸੀਂ ਐਕਚੁਅਲੀ ਇੱਕ ਫੋਰਮ ਕੀਤਾ ਸੀ, ਕਾਨਫਰੰਸ ਕੀਤਾ ਸੀ ਇਹਦੇ ਉੱਪਰ, ਕਿ ਅਸੀਂ ਜਿਹੜੇ ਸਾਡੇ ਪੋਲੀਟੀਕਲ ਲੀਡਰਸ ਨੇ, ਜਿਹੜੇ ਸਾਡੇ ਉਦੋਂ ਸਿਟੀ ਕਾਉਂਸਲ ਨੇ, ਉਹਨਾਂ ਨੂੰ ਅਸੀਂ ਉਸ ਚੀਜ਼ ਨੂੰ ਪੜ੍ਹਾ ਸਕਦੇ ਸੀ, ਸਮਝਾ ਸਕਦੇ ਸੀ, ਕਰਕੇ ਅਸੀਂ ਉਸ ਚੀਜ਼ ਦੀ ਐਕਸਪਰਟ ਸੀ, ਰਿਸਰਚ ਕੀਤੀ ਸੀ ਇਸ ਚੀਜ਼ਾਂ ਦੇ ਉੱਪਰ। ਸੋ ਸਾਡਾ ਕਹਿਣ ਦਾ ਇਹੀ ਆ ਕਿ ਦੇਖੋ, I've done the work to educate city councillors on things like the economic benefits of arenas, and now we have a councillor who tells us that we don't know how a city runs. But more so, sometimes ਹੁਣ ਕੱਲ ਸਾਡੇ ਦਫ਼ਤਰ ਵਿੱਚ ਇੱਕ lady ਆਈ ਤੇ ਉਹ ਸਾਨੂੰ ਪੁੱਛਣ ਲੱਗ ਪਈ about opioid addiction and how we're going to deal with the opioid addiction crisis. Huge issue, and it's a huge issue that doesn't get discussed enough. People don't talk about it enough. Addiction rates in certain communities in Southeast Edmonton is higher than anywhere else. A radio champion for that. 100%. Almost every week. Yeah, social issues. Crisis, but you've always been somebody who's been a champion on social issues and raised these issues and sparked a conversation in community. But it's also ਜ਼ਿੰਮੇਵਾਰੀ politician ਦੀ ਵੀ ਬਣਦੀ ਆ ਕਿ ਉਹ ਉਸ ਚੀਜ਼ ਨੂੰ ਅੱਗੇ ਤੋਰਨ conclusion ਤੱਕ ਲੈ ਕੇ ਜਾਣ। That's right. ਤੁਸੀਂ ਇੱਕ ਆਵਾਜ਼ ਹੈ ਕਮਿਊਨਿਟੀ ਦੀ, ਜੇ ਹੁਣ ਤੁਹਾਡੇ ਤੋਂ ਉਹ ਚੀਜ਼ ਹੁਣ ਆਉਂਦੀ ਆ, they should work on it. And the thing I talked about was, we've talked about doing mobile overdose clinics because a lot of areas feel like boj hona te je tusi supervised consumption sites, or sorry, injection sites di gal karde hain, but we have ideas on our website and our platform. But ਅਸੀਂ ਉਸ ਚੀਜ਼ਾਂ ਨੂੰ ਕਿੱਦਾਂ ਬਣਾਇਆ, ਕਿੱਦਾਂ ਪਲੇਟਫਾਰਮ ਨੂੰ ਅਸੀਂ ਕਿੱਦਾਂ ਗਾਹ ਤੋਰਿਆ, ਅਸੀਂ ਐਕਸਪਰਟਸ ਨਾਲ ਗੱਲ ਕੀਤੀ ਸੀ। ਸੋ ਇੱਕ ਪਲੈਨਿੰਗ ਪਰਸਪੈਕਟਿਵ ਤੇ ਜਦੋਂ ਅਸੀਂ ਗੱਲ ਕਰਦੇ ਹਾਂ, ਹਿਊਮਨ ਰਾਈਟਸ ਪਲੈਨਿੰਗ ਦੇ ਵਿੱਚ ਵੀ ਆ ਜਾਂਦੀ ਆ। ਤੇ ਸਾਡੇ ਸ਼ਹਿਰ ਦੇ ਇੱਕ ਬਹੁਤ ਹੀ ਵਧੀਆ ਇੱਕ ਐਕਸਪਰਟ ਨੇ, ਰਿਸਰਚਰ ਸੰਦੀਪ ਅਗਰਵਾਲ, ਜਿਹੜੇ ਪ੍ਰੋਫੈਸਰ ਆ ਯੂਨੀਵਰਸਿਟੀ ਆਫ ਅਲਬਰਟਾ ਦੇ ਵਿੱਚ, ਉਹਨਾਂ ਨੂੰ ਅਸੀਂ ਰੀਚ ਆਊਟ ਕਰਕੇ I reached out for years, ਉਹਨਾਂ ਨਾਲ ਡਿਸਕਸ਼ਨ ਕਰਨੀ ਕਿ ਜਿਹੜੀ ਸਿਟੀ ਲੈਵਲ ਤੇ ਤੁਸੀਂ ਆਪਣੀ ਇੱਕ ਪਲੈਨਿੰਗ ਦੇ ਵਿੱਚ ਕਿੱਦਾਂ ਹਿਊਮਨ ਰਾਈਟਸ ਦੀ ਇਸ਼ੂਜ਼ ਨੂੰ ਕਿੱਦਾਂ ਐਡਰੈਸ ਕਰ ਸਕਦੇ ਹਾਂ, right? It is a very interesting and nuanced field that he's the expert on. So ਉਸ ਬੰਦੇ ਨਾਲ ਪ੍ਰੋਐਕਟਿਵਲੀ ਅਸੀਂ ਕਈ ਸਾਲਾਂ ਤੋਂ ਅਸੀਂ ਕੰਮ ਕਰ ਰਹੇ ਨੇ। ਕਈ ਵਾਰੀ ਪਲੇਟਫਾਰਮ ਦੇ ਵਿੱਚ ਉਹ ਡੀਟੇਲਸ ਜਾਂ ਉਹ ਜਿਹੜੀ ਫੁੱਲ ਐਸਪੈਕਟ ਨਹੀਂ ਅਸੀਂ ਸਮਝਾ ਸਕਦੇ, ਪਰ ਇੰਨਾ ਤਾਂ ਅਸੀਂ ਲੋਕਾਂ ਨੂੰ ਇਹੀ ਪ੍ਰੋਮਿਸ ਕਰ ਰਹੇ ਹਾਂ ਕਿ ਜੇ ਸਾਨੂੰ ਮੌਕਾ ਦਿੰਦੇ ਆ ਕਿ to do the work as a city councillor, we will ensure that we work with experts who know these issues the best, so we can come forward and ensure that the city is going to be well represented. ਤੇ ਉਹ ਚੀਜ਼ਾਂ ਮੈਂ ਕਰਦਾ ਆਇਆ ਆ, ਸਾਨੂੰ ਉਹ ਚੀਜ਼ਾਂ ਦਾ ਪਤਾ ਆ, and we I'm very lucky ਸਾਡੇ ਕੋਲ ਜਿਹੜੇ ਕੈਂਪੇਨ ਟੀਮ ਦੇ ਵਿੱਚ ਵੀ ਆ, ਕਈ ਪ੍ਰੋਫੈਸਰ ਆ, ਕਈ ਡਾਕਟਰ ਆ, ਕਈ like ਸਾਰੇ ਪੜ੍ਹੇ ਲਿਖੇ ਸਾਡੇ ਨਾਲ ਜੁੜੇ ਆ, ਤੇ ਸਾਨੂੰ ਉਸ ਚੀਜ਼ ਦਾ ਬਹੁਤ ਫਾਇਦਾ ਆ ਕਿ ਜਦੋਂ ਅਸੀਂ ਕੋਈ ਵੀ ਆਈਡੀਆ ਦੇ ਉੱਪਰ ਕਰਦੇ, ਜਿਹੜਾ ਅਸੀਂ ਵਿਜ਼ਨ ਬਣਾਇਆ ਆਪਣੇ ਸਿਟੀ ਲਈ, that we've done it in a collaborative way, right? This is not just Harman Kandola saying, okay, this is what I think, but this is the way that we've actually built it. But ਅਸੀਂ ਲੋਕਾਂ ਦੀਆਂ ਜੋ ਲੋੜਾਂ ਆ ਉਹ ਵੀ ਸੁਣੀਆਂ ਆ, ਤੇ ਉਹਦੇ ਉੱਪਰ ਵੀ ਅਸੀਂ ਬਹੁਤ ਜ਼ਿਆਦਾ ਆਪਣਾ ਫੋਕਸ ਕੀਤਾ ਸੀ, ਕਰਕੇ ਜੇ ਤੁਸੀਂ ਇੱਕ ਵਰਲਡ ਕਲਾਸ ਸਿਟੀ ਬਣਾਉਣੀ ਆ, ਠੀਕ ਹੈ, we can talk about it at a very academic level, but ਇੱਕ ਗ੍ਰਾਸ ਰੂਟਸ ਲੈਵਲ ਤੇ ਵੀ ਤੁਹਾਨੂੰ ਕੰਮ ਕਰਨਾ ਪੈਣਾ ਆ, ਤੇ ਉਹਦੇ ਕਰਕੇ ਅਸੀਂ ਇਸ
ਇਸ ਇਲੈਕਸ਼ਨ ਨੂੰ ਗ੍ਰਾਸਰੂਟ ਤੱਕ ਲਿਆਏ ਆ ਤੇ ਤੁਸੀਂ ਵੀ ਦੇਖਿਆ ਹੋਊਗਾ ਬੁੱਟਰ ਸਾਹਿਬ ਕਿ ਜੋ ਵੀ ਅਸੀਂ ਮੁੱਦੇ ਉਠਾਏ ਆ ਹੁਣ ਬਾਕੀ ਉਸ ਚੀਜ਼ਾਂ ਦੇ ਉੱਪਰ ਗੱਲ ਕਰ ਰਹੇ ਆ ਕਿ ਈਵਨ ਉਸ ਸਟੇਜ ਤੱਕ ਕਿ ਐਡਮਿੰਟਨ ਜਨਰਲ ਆਪ ਖੁਦ ਕਹਿ ਰਿਹਾ ਕਿ ਇਸ ਇਲੈਕਸ਼ਨ ਇਜ਼ ਅਬਾਊਟ ਥੀਸ ਬੇਸਿਕ ਇਸ਼ੂਜ਼ we were the ones who raised the issue of benches, we're the ones who raised the issue of Maple, we're the ones who continue to lead the way on the issues being discussed in this campaign, and that shows us that we are really listening and hearing what people are worried about, what they're concerned about. It's easy for us to talk in an academic way, but we need to be practical. Thank you. ਤੁਸੀਂ ਇੱਕ ਬੜੀ ਵਧੀਆ ਗੱਲ ਕਹੀ ਕਿ ਜਿਹੜਾ ਸਿਟੀ ਸੈਂਟਰ ਦੇ ਵਿੱਚ ਡਾਊਨਟਾਊਨ 'ਚ ਅਰੀਨਾ ਲੈ ਕੇ ਜਾਣਾ ਉਹਦੇ ਟੈਂਜੇਬਲ ਜਿਹੜੇ ਬੈਨੀਫਿਟ ਆ ਉਹ ਸਿਟੀ ਨੂੰ ਮਿਲਣ ਕਰਾਊਡ ਜਾਵੇ ਨੈਕਸਟ ਅਗਰ ਤੁਸੀਂ ਇਫ ਯੂ ਬਿਕਮ ਕਾਉਂਸਲਰ ਡੂ ਯੂ ਹੈਵ ਅ ਵਿਜ਼ਨ ਕਿ ਕਨੈਕਟੀਵਿਟੀ ਕਿੱਦਾਂ ਗੁੱਡ ਕਰਨੀ ਡਾਊਨਟਾਊਨ ਨੂੰ ਵਟਸ ਕਨੈਕਟੀਵਿਟੀ ਡਾਊਨਟਾਊਨ ਨੂੰ ਅਗਰ ਹੈ ਨਾਰਥ ਅਮਰੀਕਾ ਦੇ ਵਿੱਚ ਤੇ ਐਡਮਿੰਟਨ ਇਜ਼ ਵਨ ਆਫ ਦੈਮ ਆਈ ਵੋਂਟ ਸੇ ਕਿ ਬਾਟਮ ਤੇ ਆ ਪਰ ਵਨ ਆਫ ਦੈਮ ਤੁਸੀਂ ਕੈਲਗਰੀ ਜਾਓ ਤੁਸੀਂ ਹੋਰਨਾਂ ਸ਼ਹਿਰਾਂ ਜਾਓ ਫਟਾਫਟ ਟ੍ਰੇਲਸ ਜਾਂਦੀਆਂ ਬੜੀ ਤੇਜ਼ੀ ਨਾਲ ਸਾਊਥ ਸਾਈਡ ਚੋਂ ਕਨੈਕਟਿਵ ਅਸੀਂ ਡਾਊਨਟਾਊਨ ਕਰਾਊਡ ਲੈ ਕੇ ਵੀ ਜਾਣਾ ਉੱਥੇ ਚਾਹੁੰਦੇ ਵੀ ਜਾ ਕੇ ਪੈਸੇ ਸਪੈਂਡ ਕਰਨ ਉੱਥੇ ਦੀ ਵਾਈਬਰੈਂਟ ਹੋਵੇ ਸਾਡੀ ਸਿਟੀ ਪਰ ਜਿਹੜੀ ਇਹ ਕਨੈਕਟੀਵਿਟੀ ਉਹਦੇ ਬਾਰੇ ਕੀ ਵਿਜ਼ਨ ਹੈ ਤੁਹਾਡਾ Yeah, I mean, ਜਿਹੜੀ public transportation ਦੇ ਉੱਪਰ ਅਸੀਂ ਬਹੁਤ ਜ਼ਿਆਦਾ ਗੱਲ ਕੀਤੀ ਆ ਕਿ public transportation ਦੇ ਵਿੱਚ ਸਾਨੂੰ ਇਨਵੈਸਟਮੈਂਟ ਕਰਨੀ ਚਾਹੀਦੀ ਆ ਤੇ ਵਧੀਆ ਬਣਨਾ ਚਾਹੀਦਾ it should be efficient, it should be reliable. ਡਾਊਨਟਾਊਨ ਵਾਈਬ੍ਰੈਂਸੀ ਜਦੋਂ ਤੁਸੀਂ ਲੋਕਾਂ ਦੇ ਉੱਪਰ ਫੋਕਸ ਕਰਦੇ ਕਿ ਲੋਕਾਂ ਦੇ ਵਿੱਚ ਅਸੀਂ ਲੋਕਾਂ ਨੂੰ ਉੱਥੇ ਤੱਕ ਜਦੋਂ ਫੋਕਸ ਉੱਤੇ ਆ ਆਪੇ ਲੋਕਾਂ ਨੇ ਫਿਰ ਜੁੜਨਾ ਹੈ ਜਿੰਨਾ ਵੱਧ ਲੋਕ ਉੱਥੇ ਹੁੰਦੇ ਆ ਜਿੰਨਾ ਵੱਧ ਅਸੀਂ ਆਪਣੀ ਇੱਕ ਰੈਜ਼ੀਡੈਂਸ਼ੀਅਲ ਬੇਸ ਉੱਥੇ ਬਣਾ ਸਕਦੇ ਆ ਉਨਾ ਵੱਧ ਲੋਕਾਂ ਨੇ ਹੋਰ ਜੁੜਨਾ ਹੈ ਉੱਥੇ ਕਨੈਕਟੀਵਿਟੀ obviously ਕਈ ਲੋਕੀ it's tough right ਕਰਕੇ ਬਸ there's only so many routes to go to downtown. Let's see ਕਿ ਹੁਣ ਜਿਹੜਾ ਸਾਡਾ LRT ਹੈ ਜਦੋਂ ਖੁੱਲਦਾ ਆ ਕਿ ਉਹਦਾ ਕੀ ਇੰਪੈਕਟ ਪੈਂਦਾ ਆ I think a lot of people are eager to see how it works, but in order to focus on downtown vibrancy, we need to focus on people, and we need to have more people downtown. So that but the current issue that we have is it's not a vision for how to get people downtown, it's a vision how to make downtown an attractive place ਕਿ ਲੋਕੀ ਕਿਉਂ ਉਹਨਾਂ ਨੂੰ ਕੀ attraction ਮਿਲਦੀ ਹੈ downtown ਜਾਣ ਲਈ ਉਹ ਤੇ focus ਕਰੋ and have a vision for that. But I think coming ਇੱਕ ਜਿਹੜੀ ਅਸੀਂ ਪਹਿਲਾਂ ਵੀ ਚੀਜ਼ ਗੱਲ ਕਹੀ ਹੈ ਕਿ ਸਾਨੂੰ ਅਸੀਂ ਆਪਣੀ ਇੱਕ ਇੰਟਰਨਲ ਪੋਲਿੰਗ ਵੀ ਕਰਦੇ ਹਾਂ right tracking polling ਕਰਦੇ ਆ ਨਾਲ polling ਕਰਦੇ ਆ ਤੇ ਨਾਲ ਸਾਨੂੰ ਜਦੋਂ ਅਸੀਂ ਡੋਰ ਨੌਕਿੰਗ ਵੀ ਕਰਦੇ ਆ ਕਿ ਸਾਨੂੰ ਇਹ ਖੁਦ ਦੀਦਾ ਆ that this election is about Harman Kandola versus Joanne Wright. That our current councillor he's fallen behind. This ਜਿਹੜੀ ਆ ਹੁਣ election ਆ ਇਹ ਬਸ ਉਹੀ ਫੋਕਸ ਹੈ ਹੁਣ ਜਦੋਂ ਅਸੀਂ ਪੋਲਿੰਗ ਵੀ ਦੇਖਦੇ ਆ ਜਦੋਂ ਅਸੀਂ ਡੋਰ ਨੌਕਿੰਗ ਵੀ ਜਾਂਦੇ ਆ ਕਰਕੇ ਜਿਹੜੇ ਹੁਣ ਫੇਲੀਅਰਸ ਹੋਏ ਆ ਉਹ ਤਾਂ ਹੋ ਗਏ ਆ ਜਿਹੜੇ ਪ੍ਰੋਮਿਸਿਸ ਲੋਕਾਂ ਨੂੰ ਦਿੱਤੇ ਗਏ ਸੀ ਪਿਛਲੇ ਇਲੈਕਸ਼ਨ ਦੇ ਵਿੱਚ ਉਹ ਤਾਂ ਹੁਣ ਮੌਕਾ ਤਾਂ ਲੰਘ ਗਿਆ ਕਿ ਉਹ ਜੇ ਕੰਪਲੀਟ ਕਰਨੇ ਆ ਜਾਂ ਕਰਨੇ ਆ ਸੋ for us ਸਾਨੂੰ ਉਹ ਫੋਕਸ ਤੇ ਕਰਨਾ ਪੈਣਾ ਹੈ ਕਿ ਜੇ ਅਸੀਂ ਇਸ ਇਲੈਕਸ਼ਨ ਨੂੰ ਅਸੀਂ ਜਿੱਤਣਾ ਆ then we need to make sure ਕਿ ਸਾਰਿਆਂ ਨੂੰ ਬਸ ਬੇਨਤੀ ਆ ਕਿ ਇਹ ਗੱਲ ਸੋਚ ਸਮਝ ਕੇ ਵੋਟ ਪਾਉਣੀ ਆ that ਤੁਹਾਡੇ ਕੋਲ ਬਸ ਇੱਕ ਹੀ ਆਪਸ਼ਨ ਰਹਿ ਗਈ ਹੁਣ ਮਾਈ ਰੇਡੀਓ 580 AM ਤੇ ਤੁਹਾਡਾ ਸਵਾਗਤ ਹੈ ਜੀ ਔਰ ਸਾਡੇ ਗੈਸਟ ਨੇ ਹਰਮਨ ਕੰਦੋਲਾ ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ ਤੁਹਾਨੂੰ ਪਤਾ ਹੈ ਕਿ ਕੰਟੈਸਟ ਕਰ ਰਹੇ ਨੇ ਬਤੌਰ ਕਾਉਂਸਲਰ ਵਨ ਆਫ ਦੀ ਕੈਂਡੀਡੇਟ ਜਿਹੜੇ ਨੇ SSMOPITAPI ਜੋ ਵਾਰਡ ਹੈ ਜੀ ਵਾਰਡ 12 ਜਿਹਨੂੰ ਕਹਿੰਦੇ ਸੀ ਆਪਾਂ ਪਹਿਲਾਂ ਹਰਮਨ ਜੀ ਅਗਰ ਤੁਹਾਡੀ ਕੈਂਪੇਨ ਨਾਲ ਕੋਈ ਸੰਪਰਕ ਕਰਨਾ ਚਾਹਵੇ ਤੁਹਾਨੂੰ ਡੋਨੇਟ ਕਰਨਾ ਚਾਹਵੇ ਐਡਵਾਂਸ ਪੋਲ ਦੀ ਹੈਲਪ ਚਾਹੀਦੀ ਹੋਵੇ ਤੁਹਾਨੂੰ ਕਿੱਦਾਂ ਸੰਪਰਕ ਕਰ ਸਕਦਾ ਜੀ ਸੋ ਸਾਡਾ ਇੱਕ ਦਫ਼ਤਰ ਵੀ ਖੁੱਲ੍ਹਾ ਆ ਗਣੇਸ਼ ਸਵੀਟਸ ਦੇ ਨਾਲ ਹੀ 2330 23rd Avenue yes I think ਅਸੀਂ ਸਾਨੂੰ ਕਹਿੰਦੇ ਹਾਂ ਗਣੇਸ਼ ਸਵੀਟਸ ਸਾਨੂੰ ਪਤਾ ਹੁੰਦਾ it's pretty surprising ਸਾਨੂੰ ਪਤਾ so 23rd Avenue ਦੇ ਉੱਪਰ ਹੀ ਸੇਵਨ ਫੂਡਸ ਦੇ ਪਲਾਜ਼ਾ ਦੇ ਅਗਲੇ ਪਲਾਜ਼ੇ ਦੇ ਵਿੱਚ ਸਾਡਾ ਦਫ਼ਤਰ ਆ ਅਸੀਂ ਰੋਜ਼ ਦਫ਼ਤਰ ਖੁੱਲ੍ਹਾ ਹੁੰਦਾ ਆ 10 ਤੋਂ 8 ਵਜੇ ਤੱਕ ਤੇ ਉਹਦੇ ਨਾਲ ਸਾਡੇ ਆਨਲਾਈਨ ਵੈਬਸਾਈਟ votekandola.ca ਉਹਦੇ ਵੀ ਉੱਪਰ ਸਾਡੇ ਨਾਲ ਜੇ ਡੋਨੇਟ ਵੀ ਕਰਨਾ ਜਾਂ ਸਾਡੇ ਨਾਲ ਜੁੜਨਾ ਚਾਹੁੰਦੇ ਆ ਤੇ ਨਾਲ ਸਾਡਾ ਸੈੱਲ ਫੋਨ 7809451122 that's my personal cell phone ਅਸੀਂ ਬਸ ਚਾਹੁੰਦੇ ਆ ਕਿ ਜੇ ਅਸੀਂ ਸਾਨੂੰ ਮੌਕਾ ਮਿਲਦਾ ਆ on the 18th to be counselor ਕਿ ਅਸੀਂ ਹਮੇਸ਼ਾ accessible ਰਹਿਣਾ ਆ ਸਾਡਾ ਅਸੀਂ ਮੈਂ ਤਾਂ ਆਪਣਾ ਫੋਨ ਨੰਬਰ ਕਦੀ ਵੀ ਨਹੀਂ ਚੇਂਜ ਕੀਤਾ ਨਾ ਕਰੂੰਗਾ ਇੱਕ ਇਹ ਸਾਡੀ ਕਮਿਟਮੈਂਟ ਹੈ ਲੋਕਾਂ ਦੇ ਨਾਲ ਤੇ ਅਸੀਂ ਰੈਗੂਲਰ ਤੌਰ ਤੇ ਤੁਹਾਡੇ ਨਾਲ ਤੁਹਾਨੂੰ ਮਿਲਣਾ ਆ ਸਾਡੇ ਕਮਿਊਨਿਟੀ ਦੇ ਵਿੱਚ ਅਸੀਂ
ਆਪਣੇ ਆਫਿਸ ਆਵਰਸ ਵੀ ਰੱਖਣੇ ਆ ਜਿਹੜੇ ਅਸੀਂ ਬਹੁਤ ਪਿਛਲੇ ਦਿਨਾਂ ਦੇ ਵਿੱਚੋਂ ਅਸੀਂ ਆਪਣੇ ਪਾਰਕ ਇਵੈਂਟਸ ਵੀ ਕੀਤੇ ਆ ਤੁਹਾਡੇ ਨਾਲ ਜੁੜੇ ਆ ਇੱਕ ਕਮਿਊਨਿਟੀ ਲੈਵਲ ਤੇ ਉਹ ਵੀ ਕਰਦੇ ਰਹੋਗੇ ਸੋ ਦੈਟ ਕਿ ਜੋ ਵੀ ਤੁਹਾਡੀਆਂ ਵੀ ਇਸ਼ੂਜ਼ ਨੇ ਮੁੱਦੇ ਨੇ ਕਿ ਅਸੀਂ ਉਸ ਚੀਜ਼ ਦੇ ਕੰਮ ਕਰੀਏ ਤੇ ਬਸ ਇੱਕ ਬੇਨਤੀ ਹੈ ਮੇਰੇ ਵੱਲੋਂ ਔਨ ਅ ਪਰਸਨਲ ਲੈਵਲ ਕਿ ਸਾਰੀ ਕਮਿਊਨਿਟੀ ਨੂੰ ਬਸ ਇਹੀ ਅਸੀਂ ਬੇਨਤੀ ਕਰਦੇ ਹਾਂ ਕਿ ਇੱਕ ਸਾਨੂੰ ਸਪੋਰਟ ਕਰੋ ਇੱਕ ਸਾਡੇ ਇੱਕ ਇੱਥੇ ਦੇ ਜੰਪਲ ਇੱਕ ਇੱਥੇ ਦੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਸਪੋਰਟ ਕਰਕੇ ਸਿਟੀ ਕਾਉਂਸਲ ਤੱਕ ਪਹੁੰਚਾਓ ਤੇ ਨਾਲ ਨਾਲ ਤੁਸੀਂ ਆਪਣਾ ਸੋਚੋ ਕਿ in what has been a primarily a white city council that we only have one option Harman Kandola who can support us and represent us. Please vote strategically. Look at your options and understand कि जे असी इस जड़ी election ਨੂੰ ਅਸੀਂ ਜੇ ਜਿੱਤਣਾ ਚਾਹੁੰਦੇ ਆ ਜਿਹੜੇ ਲੋਕਾਂ ਕੋਲ ਜਿਹੜੀ lived experience ਵੀ ਆ ਤੇ meaningful community engagement ਆ ਕਿ ਉਹ ਹਰਮਨ ਕੰਦੋਲਾ ਕੋਲ ਹੈਗੀ ਆ ਜਿਹੜੀ ਜੋ on right ਆ ਕਿ ਉਹ she does not have the lived experience or even meaningful community engagement ਸਾਡੀ ਕਮਿਊਨਿਟੀਆਂ ਦੇ ਵਿੱਚ ਜਾਂ ਹੋਰ ਵੀ ਜਿਹੜੀ minority communities ਦੇ ਵਿੱਚ Thank you very much. Wish you all the best. And कोई भी message होवे convey करना anything, let us know. And बहुत ਤੁਹਾਡਾ ਧੰਨਵਾਦ ਆਉਣ ਵਾਸਤੇ ਹਰਮਨ ਜੀ and ਤੁਹਾਡੀ ਕੈਂਪੇਨ ਸਕਸੈਸਫੁਲ ਹੋਵੇ ਇਹੋ ਹੀ ਤੁਹਾਨੂੰ ਵਿਸ਼ ਕਰਦੇ ਹਾਂ ਜੀ. Thank you very much. Thank you, sir.